ਸ੍ਰੀ ਰਾਗ ਮਹੱਲਾ ਤੀਜਾ ਗੁਣਵੰਤੀ ਸੱਚ ਪਾਇਆ ਤ੍ਰਿਸ਼ਨਾ ਤਜ ਵਿਕਾਰ। ਗੁਣਾਂ ਵਾਲੀਆਂ ਜਿਹੜੀਆਂ ਮਹਾਤਮਾ ਰੂਪ ਸਖੀਆਂ ਨੇ ਉਹਨਾਂ ਨੇ ਕੀ ਕੀਤਾ, ਤ੍ਰਿਸ਼ਨਾ ਅਤੇ ਹੋਰ ਜਿਹੜੇ ਵਿਕਾਰ ਸੀ ਸਾਰੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਰਾ ਕੁਝ ਵਿਕਾਰਾਂ ਨੂੰ ਤਿਆਗ ਕੇ ਸੱਚ ਨਾਮ ਦੀ ਪ੍ਰਾਪਤੀ ਕੀਤੀ। ਗੁਣਾਂ ਵਾਲੀਆਂ ਨੇ ਜਿਨ੍ਹਾਂ ਦੇ ਅੰਦਰ ਸ਼ੁਭ ਗੁਣ ਨੇ, ਸ਼ੁਭ ਗੁਣ ਪਹਿਲਾਂ ਲਿਆਉਣੇ ਪੈਂਦੇ ਨੇ, ਬਿਨ ਗੁਣ ਕੀਤੇ ਭਗਤ ਨਾ ਹੋਏ। ਗੁਰ ਸ਼ਬਦੀ ਮਨ ਰੰਗਿਆ ਰਸਨਾ ਪ੍ਰੇਮ ਪਿਆਰ। ਹੁਣ ਜਿਹੜੇ ਗੁਰੂ ਦੇ ਸ਼ਬਦ ਜਪਣ ਵਾਲੇ, ਗਾਉਣ ਵਾਲੇ, ਵਿਚਾਰਨ ਵਾਲੇ ਨੇ, ਗੁਰ ਸ਼ਬਦੀਆਂ ਨੇ ਆਪਣੇ ਮਨ ਨੂੰ ਭਗਤੀ ਵਿੱਚ ਰੰਗ ਲਿਆ, ਉਹਨਾਂ ਨੇ ਰੰਗ ਚਾੜ੍ਹ ਲਿਆ। ਗੁਰਬਾਣੀ ਪੜ੍ਹ ਪੜ੍ਹ ਕੇ ਜਦੋਂ ਹਿਰਦੇ 'ਚ ਗੁਰਬਾਣੀ ਪ੍ਰਵੇਸ਼ ਹੋਣ ਲੱਗ ਪਈ ਅਤੇ ਰਸਨਾ ਵੀ ਉਸ ਵਾਹਿਗੁਰੂ ਨੂੰ ਜਪਣ ਲੱਗ ਪਈ, ਉਹਦੇ ਪ੍ਰੇਮ ਵਿੱਚ ਲੱਗ ਗਈ ਰਸਨਾ, ਸੁਤੇ ਸਿੱਧੀ ਵਾਹਿਗੁਰੂ ਕਹਿੰਦੀ, ਸੁਤੇ ਸਿੱਧੀ ਰਸਨਾ ਨਾਮ ਜਪਣ ਲੱਗ ਪਈ। ਰਸਨਾ ਦੇ ਨਾਲ ਸੁਤੇ ਸਿੱਧ ਬਾਣੀ ਨੂੰ ਪੜ੍ਹੀ ਜਾਂਦੇ ਨੇ। ਬਿਨ ਸਤਿਗੁਰ ਕਿਨੈ ਨਾ ਪਾਇਓ ਕਰ ਵੇਖੋ ਮਨ ਵਿਚਾਰ। ਹੁਣ ਸਤਿਗੁਰਾਂ ਤੋਂ ਬਿਨਾਂ ਆਪਣੇ ਆਪ ਤਾਂ ਕਿਸੇ ਨੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਨਾ ਕੀਤੀ, ਆਪਣੇ ਆਪ ਤਾਂ ਕਿਸੇ ਨੇ ਪਾਇਆ ਹੀ ਨਹੀਂ ਉਹਨੂੰ। ਕਹਿੰਦੇ ਚੰਗੀ ਤਰ੍ਹਾਂ ਭਾਵੇਂ ਮਨ 'ਚ ਵਿਚਾਰ ਕਰਕੇ ਦੇਖ ਲਓ, ਜਿਸ ਕਿਸੇ ਨੇ ਪਾਇਆ ਉਹ ਗੁਰਾਂ ਦੀ ਸੰਗਤ ਵਿੱਚ ਪਾਇਆ। ਜਿਨ ਕਿਨੈ ਪਾਇਆ ਸਾਧ ਸੰਗਤੀ, ਜਿਸ ਕਿਸੇ ਨੇ ਪਾਇਆ ਸਾਧ ਸੰਗਤ ਵਿੱਚ ਹੀ ਪਾਇਆ ਹੈ, ਗੁਰਾਂ ਦੇ ਕੋਲ ਬਹਿ ਕੇ ਮਨ ਉੱਧਰ ਨੂੰ ਬਣਾ ਕੇ ਪ੍ਰਾਪਤੀ ਦੇ ਸ਼ੌਂਕ ਪੈਦਾ ਕਰਕੇ ਉਹਨਾਂ ਨੇ ਪ੍ਰਾਪਤ ਕੀਤਾ, ਮਨਮੁਖਾਂ ਨੇ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਉਹਨਾਂ ਦੀ ਮੈਲ ਨਹੀਂ ਉਤਰੀ। ਕਿਉਂ ਜੀ? ਕਹਿੰਦੇ ਬਾਣੀ ਨਹੀਂ ਪੜ੍ਹੀ। ਮਨਮੁਖ ਮੈਲ ਨਾ ਉਤਰੈ ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। ਮਨਮੁਖ ਬੰਦਿਆਂ ਦੇ ਦਿਲ ਦੀ ਮੈਲ ਉਹਨਾਂ ਚਿਰ ਰਾਗ ਦਵੈਸ਼ ਦੀ, ਅਵਿਦਿਆ ਦੀ, ਮਲ ਵਿਖੇਪ ਅਵਰਨ, ਕਾਮ ਕ੍ਰੋਧ ਦੀ ਮੈਲ, ਮਾਇਆ ਦੀ ਮੈਲ, ਲਾਲਚ ਦੀ ਮੈਲ ਜਿਹੜੀ ਨਹੀਂ ਉਤਰੀ ਉਹਨਾਂ ਦੀ, ਉਹਨਾਂ ਦੀ ਮੈਲ ਕਿਉਂ ਨਹੀਂ ਉਤਰੀ? ਕਿਉਂਕਿ ਉਹ ਗੁਰ ਸ਼ਬਦ ਦੇ ਵਿੱਚ ਪਿਆਰ ਨਹੀਂ ਕਰਦੇ, ਉਹਨੂੰ ਧਾਰਨ ਨਹੀਂ ਕਰਦੇ, ਉਹਦੀ ਵਿਚਾਰ ਨਹੀਂ ਕਰਦੇ। ਕਹਿੰਦੇ ਗੁਰਬਾਣੀ ਪੜ੍ਹਨੀ ਨਹੀਂ, ਗਲਤ ਪਾਸੇ ਲੈ ਕੇ ਜਾਣਾ। ਜਦੋਂ ਸਤਿਗੁਰੂ ਨੇ ਇਹ ਚੀਜ਼ ਬਾਰ ਬਾਰ ਕਹੀ ਹੈ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਓ ਸਾਰਿੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਤਾਂ ਸਤਿਗੁਰੂ ਕਹਿੰਦੇ ਬਾਣੀ ਪੜ੍ਹੇ ਤੋਂ ਬਿਨਾਂ, ਉਹ ਫਿਰ ਜਿਹੜੇ ਅਭਿਆਸੀ ਐਸਾ ਕਰਦੇ ਨੇ, ਇਕੱਲਾ ਵਾਹਿਗੁਰੂ ਮੰਤਰ ਕਰ ਲਿਆ, ਨਿਤਨੇਮ ਨਾ ਕੀਤਾ, ਰਹਿ ਰਾਸ ਨਾ ਪੜ੍ਹੀ, ਕੀਰਤਨ ਸੋਹਲਾ ਨਹੀਂ ਪੜ੍ਹਿਆ, ਸੁਖਮਨੀ ਸਾਹਿਬ ਦਾ ਪਾਠ ਨਹੀਂ ਕੀਤਾ, ਫਿਰ ਉਹ ਬਹੁਤ ਗੱਲਾਂ ਵਿੱਚ ਪਿੱਛੇ ਰਹਿ ਜਾਂਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਈ ਚੀਜ਼ਾਂ ਫਿਰ ਕਰਨੀਆਂ ਕਿਵੇਂ ਹੈ। ਗੁਰਬਾਣੀ ਨੇ ਸਾਨੂੰ ਸਾਰੇ ਰਸਤੇ ਦਿਖਾਉਣੇ ਹੁੰਦੇ ਨੇ। ਗੁਰਬਾਣੀ ਤੋਂ ਬਿਨਾਂ ਕੀਤੀ ਹੋਈ ਭਗਤੀ ਇਨਸਾਨ ਫਿਰ ਬਾਅਦ ਵਿੱਚ ਭਜਦਾ ਹੈ, ਅਣਜਾਣ ਭੁਣਾ ਜਾਂਦਾ ਮਨ 'ਚ, ਫਿਰ ਪਤਾ ਨਹੀਂ ਲੱਗਦਾ ਕਿ ਆਹ ਕੀ ਆ ਗਿਆ, ਆਹ ਕੀ ਆ ਗਿਆ। ਇਸ ਕਰਕੇ ਪਹਿਲਾਂ ਸਾਰੀ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ। ਜੇ ਇੱਥੋਂ ਆਪਾਂ ਨਿਊਯਾਰਕ ਤੱਕ ਜਾਣਾ ਜਾਂ ਲੰਬੇ ਸਫ਼ਰ 'ਤੇ ਕਿਤੇ ਵੀ ਜਾਣਾ, ਪਹਿਲਾਂ ਪਤਾ ਹੋਣਾ ਚਾਹੀਦਾ ਸਾਰਾ ਰਸਤਾ, ਫਿਰ ਭਾਵੇਂ ਗੱਡੀ ਭਜਾ ਲਓ, ਪਤਾ ਹੋਵੇ ਇੱਥੇ ਜਾਣਾ, ਇੱਥੇ ਆਉਣਾ, ਆਹ ਚੀਜ਼ ਆਉਣੀ ਹੈ। ਗੁਰਬਾਣੀ ਨੇ ਇਹੀ ਸਾਨੂੰ ਦੱਸਣਾ ਕਿ ਪਰਮੇਸ਼ਰ ਦੀ ਪ੍ਰਾਪਤੀ ਤੱਕ ਕਿਹੜੇ ਕਿਹੜੇ ਵਿਘਨ ਆਉਂਦੇ ਨੇ, ਉਹਨਾਂ ਨੂੰ ਦੂਰ ਕਿਵੇਂ ਕਰਨਾ ਅਤੇ ਕਿਹੜੀ ਕਿਹੜੀ ਅਵਸਥਾ ਬਣਨੀ ਹੈ, ਉਹਦੇ ਵਿੱਚ ਕੀ ਕਰਨਾ ਹੈ। ਗੁਰਬਾਣੀ ਇਉਂ ਜਿਵੇਂ ਉਸਤਾਦ ਨਾਲ ਖੜ੍ਹੇ ਤਾਂਹੀਓ ਸਿਰੇ ਲੱਗਦੀ ਗੱਡੀ। ਗੁਰਬਾਣੀ ਸਾਡੀ ਉਸਤਾਦ ਵੀ ਹੈ, ਗੁਰਬਾਣੀ ਗੁਰੂ ਹੈ, ਗੁਰਬਾਣੀ ਮਾਲਕ ਹੈ, ਗੁਰਬਾਣੀ ਮਾਤਾ ਪਿਤਾ ਹੈ। ਮਾਤਾ ਪਿਤਾ ਦੇ ਬਿਨਾਂ ਹੀ ਦੁਨੀਆਂ ਅੰਦਰ ਆਪਾਂ ਨਹੀਂ ਆਏ,
ਇਹ ਤਾਂ ਉਹ ਗੱਲ ਹੋ ਗਈ ਕਿ ਸਿੱਧਾ ਸਿਮਰ ਨਹੀਂ ਕਰੋ, ਬਾਣੀ ਦੀ ਲੋੜ ਨਹੀਂ, ਵੀ ਮਾਂ ਬਾਪ ਦੀ ਲੋੜ ਨਹੀਂ, ਦੁਨੀਆਂ 'ਚ ਐਂ ਜਨਮ ਲੈ ਲੈਂਦੇ ਆਪਾਂ, ਇਹ ਕਿਵੇਂ ਹੋ ਸਕਦਾ? ਇਸ ਕਰਕੇ ਗੁਰਬਾਣੀ ਸਾਡਾ ਮੂਲ ਹੈ। ਬਚਪਨ ਤੋਂ ਲੈ ਕੇ ਜਿਵੇਂ ਮਾਂ ਸਮਝਾਉਂਦੀ ਬੱਚੇ ਨੂੰ, ਪਿਤਾ ਪੜ੍ਹਾਉਂਦਾ ਲਿਖਾਉਂਦਾ, ਵੱਡਾ ਬਣਾਉਣ ਵਿੱਚ ਮਾਂ ਬਾਪ ਦਾ ਬਹੁਤ ਵੱਡਾ ਰੋਲ ਹੈ, ਪਾਲਣ ਵਿੱਚ, ਉਹਨੂੰ ਖੜ੍ਹੇ ਕਰਨ ਵਿੱਚ। ਇਸ ਤਰ੍ਹਾਂ ਗੁਰਬਾਣੀ ਦਾ ਵੀ ਰੋਲ ਹੈ। ਗੁਰਬਾਣੀ ਸਿਰੇ ਲਾ ਦਿੰਦੀ ਇਨਸਾਨ ਨੂੰ, ਕਿਉਂਕਿ ਬਾਣੀ, ਸਤਿਗੁਰੂ ਕਹਿੰਦੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵ ਡਵਰ ਨਾ ਕੋਏ। ਇਸ ਚੀਜ਼ ਦਾ ਨਿਰਣਾ ਆਪਾਂ ਲੈਣਾ ਹਮੇਸ਼ਾ। ਸਿਮਰਨ ਕਰੋ ਜੀ ਸਦਕੇ, ਸਾਰਾ ਦਿਨ ਸਿਮਰਨ ਕਰਨ ਨੂੰ ਹੀ ਆ, ਰਾਤ ਨੂੰ ਕਰੋ। ਪੰਜ ਬਾਣੀਆਂ ਦਾ ਕੰਮ ਪੱਕਾ ਰੱਖਣਾ ਹੈ, ਰਹਿ ਰਾਸ ਤੋਂ ਬਿਨਾਂ ਗੱਲ ਬਣਨੀ ਨਹੀਂ। ਫਿਰ ਸਿਮਰਨ ਤਾਂ ਪਹਿਲਾਂ ਵੀ ਬਹੁਤ ਲੋਕ ਕਰਦੇ ਸੀ, ਪਰ ਗੁਰਬਾਣੀ ਨੇ ਆ ਕੇ ਰਸਤੇ ਦਿੱਤੇ ਨੇ ਸਾਰੇ। ਇਸ ਕਰਕੇ ਸਤਿਗੁਰੂ ਅੱਜ ਗੁਰਬਾਣੀ ਉੱਤੇ ਜ਼ਿਆਦਾ ਸਾਨੂੰ ਜ਼ੋਰ ਦੇ ਕੇ ਸਮਝਾ ਰਹੇ ਨੇ। ਮਨ ਮੇਰੇ ਸਤਿਗੁਰ ਕਹਿ ਪਾਣੈ ਚੱਲ, ਮੇਰਿਆ ਮਨਾ ਸਤਿਗੁਰਾਂ ਦੇ ਹੁਕਮ ਅਨੁਸਾਰ ਚੱਲ, ਜੇ ਚੱਲਣਾ ਆਪਣੀ ਮਰਜ਼ੀ ਨਾ ਕਰ। ਨਿਜ ਘਰ ਵਸ ਹੈ ਅੰਮ੍ਰਿਤ ਪੀਵ ਹੈ ਤਾਂ ਸੁਖ ਲਹਿ ਮਹੱਲ ਰਹਾਓ। ਆਪਣੇ ਸਤਸੰਗ ਘਰ ਵਿੱਚ ਵਸ ਕੇ ਜੇ ਤੂੰ ਨਾਮ ਅੰਮ੍ਰਿਤ ਨੂੰ ਪੀਵੇਂਗਾ ਨਾ, ਨਿਜ ਘਰ ਵਸ ਹੈ, ਜੇ ਤੂੰ ਵਾਪਸ ਆ, ਪਹਿਲਾਂ ਕਹਿੰਦੇ ਮੈਂ ਰੋਟੀ ਖਾਣੀ ਘਰੋਂ, ਬਾਹਰੋਂ ਹੀ ਫੋਨ ਕਰੀ ਜਾਂਦਾ ਰੋਟੀ ਖਾਣੀ, ਕਹਿੰਦੇ ਘਰ ਤਾਂ ਆ ਜਾ, ਬਾਹਰੋਂ ਹੀ ਰੌਲਾ ਪਾਈ ਜਾਂਦਾ, ਮੈਂ ਆ ਰਿਹਾ ਰੋਟੀ ਤਿਆਰ ਕਰੋ। ਦੋ ਘੰਟੇ ਹੋ ਗਏ, ਕਹਿੰਦੇ ਬਸ ਦੋ ਮਿੰਟ 'ਚ ਆਇਆ। ਜਦ ਤੱਕ ਆਪਣੇ ਘਰ ਨਹੀਂ ਆਉਂਦਾ ਉਦੋਂ ਤੱਕ ਉਹ ਰੋਟੀ ਨਹੀਂ ਖਾ ਸਕਦਾ। ਮਹਾਰਾਜ ਕਹਿੰਦੇ ਤੂੰ ਅੰਮ੍ਰਿਤ ਪੀਣਾ ਮਨਾ, ਤੂੰ ਤਾਂ ਬਾਹਰ ਤੁਰਿਆ ਫਿਰਦਾ, ਅੰਮ੍ਰਿਤ ਤੇਰੇ ਅੰਦਰ। ਨੌ ਨਿਦ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਵਿਸਰਾਮ। ਇਹ ਦੇਹੀ ਦੇ ਅੰਦਰ ਹੈ ਅੰਮ੍ਰਿਤ। ਤੂੰ ਬਾਹਰ ਜਾ ਕੇ ਵਸਤੂ ਭਾਲਦਾ, ਸਭ ਕੁਛ ਕਰਮ ਹੈ, ਬਾਹਰ ਨਾਹੀਂ, ਬਾਹਰ ਟੋਲਾ ਸੋ ਭਰਮ ਭੁਲਾਹੀ। ਚਿਮ ਚਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਵਾਪਸ ਆ ਜਾ ਬਾਹਰੋਂ, ਜਦੋਂ ਆਪਣਾ ਮਨ ਬਾਹਰ ਹੀ ਭਟਕੀ ਜਾਂਦਾ, ਬਾਹਰ ਹੀ ਜਾਂਦਾ, ਅੰਮ੍ਰਿਤ ਦਾ ਕੁੰਟ ਹੈ ਅੰਦਰ, ਇੱਥੇ ਲਿਆਉਣਾ ਵਾਪਸ। ਸਤਿਗੁਰੂ ਕਹਿੰਦੇ ਨਿਜ ਘਰ ਵਸ ਹੈ ਅੰਮ੍ਰਿਤ ਪੀਵ ਹੈ ਤਾਂ ਸੁੱਖ ਲਹਿ ਮਹੱਲ ਰਹਾਓ। ਤਾਂ ਤੂੰ ਜਿਹੜਾ ਸਰੂਪ ਰੂਪੀ ਸੁੱਖ ਦੀ ਪ੍ਰਾਪਤੀ ਕਰੇਗਾ ਅੰਦਰਲੇ ਮਹੱਲ ਨੂੰ, ਤਾਂ ਜਾਣ ਸਕੇਗਾ ਅੰਦਰ ਆ ਪਹਿਲਾਂ। ਔਗਣਵੰਤੀ ਗੁਣ ਕੋ ਨਹੀਂ, ਬਹਿਣ ਨਾ ਮਿਲੈ ਹਦੂਰ। ਔਗਣ ਵਾਲੀਆਂ ਜਿਹੜੀਆਂ ਮਨਮੁਖ ਇਸਤਰੀਆਂ ਨੇ, ਉਹਨਾਂ ਵਿੱਚ ਪਰਮੇਸ਼ੁਰ ਦੀ ਪ੍ਰਾਪਤੀ ਦਾ ਕੋਈ ਸ਼ੁਭ ਗੁਣ ਨਹੀਂ, ਕੋਈ ਖਾਸ ਪਰਮੇਸ਼ੁਰ ਉਹਨਾਂ ਵੱਲ ਧਿਆਨ ਨਹੀਂ ਦਿੰਦਾ। ਇਸੇ ਕਰਕੇ ਉਹ ਵਾਹਿਗੁਰੂ ਪਤੀ ਪਰਮਾਤਮਾ ਦੇ ਕੋਲ ਬੈਠਣਾ ਹੀ ਨਹੀਂ ਮਿਲਦਾ ਉਹਨੂੰ, ਬਹਿਣ ਨਾ ਮਿਲਣ, ਬਹਿਣ ਨਾ ਮਿਲੈ ਹਦੂਰ, ਉਹਨਾਂ ਨੂੰ ਕੋਲ ਨਹੀਂ ਬਹਿਣਾ ਮਿਲਦਾ, ਕਿਉਂਕਿ ਉਹਨਾਂ ਅੰਦਰ ਸ਼ੁਭ ਗੁਣ ਨਹੀਂ ਹੈ, ਔਗਣੀ ਭਰੇ ਪਏ ਨੇ। ਮਨਮੁਖ ਸ਼ਬਦ ਨਾ ਜਾਣੇ, ਅਵਗਣ ਸੋ ਪ੍ਰਭ ਦੂਰ। ਹੁਣ ਮਨਮੁਖ ਜਿਹੜੇ ਬੰਦੇ ਨੇ ਉਹ ਮਹਾਰਾਜ ਦੇ ਉਪਦੇਸ਼ ਨੂੰ ਸੁਣਨਾ ਜਾਣਦੇ ਨਹੀਂ, ਉਹ ਕਹਿੰਦੇ ਅਸੀਂ ਨਹੀਂ ਸੁਣਨਾ ਉਪਦੇਸ਼, ਇੰਨਾ ਕੁ ਤਾਂ ਸਾਨੂੰ ਵੀ ਆਉਂਦਾ। ਸੋ ਇਸ ਕਰਕੇ ਬਹੁਤ ਸਾਰੇ ਲੋਕ ਐਸਾ, ਕਈ ਵਾਰੀ ਕਿਸੇ ਮਿੱਤਰ ਦੋਸਤ ਨੂੰ ਕਈ ਕਥਾ ਸੁਣਨ ਆ, ਤੂੰ ਕਈ ਬੰਦੇ ਸਿੱਧੇ ਹੀ ਹੁੰਦੇ ਨੇ, ਕਹਿੰਦੇ ਸਾਨੂੰ ਪਤਾ ਉੱਥੇ ਤੁਸੀਂ ਕਹੋਗੇ ਸੱਚ ਬੋਲੋ, ਐ ਨਾ ਕਰੋ, ਸਵੇਰੇ ਨਹਾਓ, ਬਾਣੀ ਪੜ੍ਹੋ, ਇਹ ਸਾਨੂੰ ਪਤਾ ਹੀ ਹੈ, ਘਰੇ ਬੈਠਿਆਂ ਨੂੰ ਪਤਾ ਸਾਰਾ ਕੁਛ ਉਹਨਾਂ ਨੂੰ। ਸਤਸੰਗਤ ਦਾ ਆਪਣਾ ਮਹਾਤਮ ਹੈ, ਗੁਰਾਂ ਦੇ ਉਪਦੇਸ਼ ਦਾ ਆਪਣਾ ਮਹਾਤਮ ਹੈ, ਬਾਣੀ ਦਾ ਆਪਣਾ ਮਹਾਤਮ ਹੈ। ਮਹਾਰਾਜ ਕਹਿੰਦੇ ਅਵਗਣ ਸੋ ਪ੍ਰਭ ਦੂਰ, ਔਗਣਾ ਕਰਕੇ ਉਹ ਵਾਹਿਗੁਰੂ ਉਹਨਾਂ ਤੋਂ ਦੂਰ ਹੈ, ਵਾਹਿਗੁਰੂ ਤੋਂ ਉਹ ਦੂਰ ਨੇ, ਕਿਉਂਕਿ ਔਗਣ ਭਰੇ ਪਏ ਉਹਨਾਂ 'ਚ। ਜਦ ਤੱਕ ਉਹ ਸੰਗਤ ਨਹੀਂ ਕਰਦੇ ਉਹਨਾਂ ਦੇ ਔਗਣ ਦੂਰ ਹੁੰਦੇ ਨਹੀਂ, ਸ਼ਬਦ ਦੇ ਨਾਲ ਔਗਣ ਦੂਰ ਹੋਣੇ ਨੇ। ਜਿਨੀ ਸੱਚ ਪਛਾਣਿਆ ਸੱਚ ਰਤੇ ਭਰਪੂਰ, ਜਿਨ੍ਹਾਂ ਗੁਰਮੁਖਾਂ ਨੇ ਸੱਚੇ ਨਾਮ ਨੂੰ ਜਪਣਾ ਪਛਾਣ ਲਿਆ, ਬਈ ਨਾਮ ਨਾਲ ਹੀ ਬਣਨਾ,
ਜਿਨ੍ਹਾਂ ਦੇ ਮਨ ਅੰਦਰ ਇਹ ਗੱਲ ਘਰ ਘਰ ਜੇ ਕਿ ਪਰਮੇਸ਼ੁਰ ਨੇ ਸ੍ਰਿਸ਼ਟੀ ਰਚੀ ਆ, ਉਹ ਓਂਕਾਰ ਕਹਿ ਕੇ ਜਦੋਂ ਓਂਕਾਰ ਨਾਲ ਇਹਦੀ ਸ੍ਰਿਸ਼ਟੀ ਰਚੀ ਜਾ ਸਕਦੀ ਹੈ ਤਾਂ ਮੇਰੇ ਤਾਂ ਕੰਮ ਹੀ ਥੋੜ੍ਹੇ ਆ। ਓਂਕਾਰ ਦਾ ਜਾਪ ਕਰਕੇ, ਸਤਨਾਮ ਕਰਤਾ ਪੁਰਖ ਜਪ ਕੇ, ਮਹਾਰਾਜ ਕਹਿ ਰਹੇ ਨੇ ਫਿਰ ਉਹ ਪਰਮੇਸ਼ੁਰ ਨੂੰ ਜਪਣਾ ਪਛਾਣ ਲੈਂਦੇ ਨੇ, ਸੱਚੇ ਨਾਮ ਨੂੰ ਮੁਕਤੀ ਦਾ ਦਾਤਾ ਜਿਨ੍ਹਾਂ ਨੇ ਜਾਣ ਲਿਆ ਵੀ ਮੁਕਤੀ ਕਿਵੇਂ ਮਿਲਣੀ ਨਾਮ ਨਾਲ। ਉਹ ਪਰਿਪੂਰਨ ਸੱਚੇ ਵਾਹਿਗੁਰੂ 'ਚ ਰੰਗੇ ਗਏ ਨੇ, ਗੁਰਸ਼ਬਦੀ ਮਨ ਵੇਧੇ ਆ, ਪ੍ਰਭ ਮਿਲਿਆ ਆਪ ਹਦੂਰ, ਕਿਉਂਕਿ ਉਹਨਾਂ ਦਾ ਮਨ ਗੁਰੂ ਦੇ ਸ਼ਬਦ ਵਿੱਚ ਬਿਲਕੁਲ ਜੁੜ ਗਿਆ, ਗੁਰਸ਼ਬਦੀ ਮਨ ਵਿਧਿਆ। ਹੁਣ ਜਿਨ੍ਹਾਂ ਗੁਰਸ਼ਬਦੀਆਂ ਨੇ ਮਨ ਦੇ ਕਠੋਰ ਸੁਭਾਅ ਨੂੰ ਬਿੰਨ ਲਿਆ ਹੈ, ਮਨ ਨੂੰ ਨਾਮ ਨਾਲ ਇੱਕ ਮਿਕ ਕਰ ਲਿਆ ਹੈ, ਕਹਿੰਦੇ ਵਾਹਿਗੁਰੂ ਉਹਨਾਂ ਨੂੰ ਆਪ ਆ ਕੇ ਮਿਲਿਆ, ਆਪ ਮਿਲਿਆ ਘਰ ਆਏ। ਪੰਜਵੇਂ ਪਾਤਸ਼ਾਹ ਕਹਿੰਦੇ ਆਪ ਘਰ ਆ ਕੇ ਮਿਲਦਾ ਜੇ ਨੀਯਤ ਰਾਸ ਕਰੇ ਤਾਂ। ਜਿਨ੍ਹਾਂ ਨੇ ਗੁਰ ਸ਼ਬਦ ਵਿੱਚ ਆਪਣਾ ਚਿੱਤ ਜੋੜ ਲਿਆ ਉੱਥੇ ਪਰਮੇਸ਼ੁਰ ਦੀ ਸਾਖਿਆਤਤਾ ਹੋ ਜਾਂਦੀ, ਪ੍ਰਗਟ ਹੋ ਜਾਂਦੇ ਨੇ। ਪਰ ਸਾਡਾ ਸ਼ੌਂਕ ਥੋੜ੍ਹੀ ਆ, ਕੋਈ ਪਰਮੇਸ਼ੁਰ ਨੂੰ ਮਿਲਣ ਦਾ ਸ਼ੌਂਕ ਕਿਹਨੂੰ ਹੈ, ਸਿਰਫ ਇਹ ਗੱਲਾਂ ਨੇ ਕਿ ਨਹੀਂ। ਪਰਮੇਸ਼ੁਰ ਨੂੰ ਮਿਲਣ ਦਾ ਸ਼ੌਂਕ ਰੱਖਦਾ ਬੰਦਾ ਜਦੋਂ ਬੈਠਿਆ ਭਗਤੀ ਕਰਨ, ਮੈਂ ਤਾਂ ਰੱਬ ਨੂੰ ਮਿਲਣਾ, ਮੈਂ ਰੱਬ ਨੂੰ ਮਿਲਣਾ, ਬਹੁਤ ਬਾਣੀ ਪੜ੍ਹੀ। ਮਹਾਰਾਜ ਨੇ ਕੀ ਕੀਤਾ, ਖਾਸੇ ਸਾਰੇ ਪੈਸੇ ਭੇਜਤੇ ਘਰੇ, ਉਹ ਬਸ ਉੱਥੇ ਹੀ ਸੜ ਕੇ ਮਾਲਾ ਪੋਥੀ ਸਭ ਲਓ, ਹੁਣ ਤਾਂ ਲੋੜ ਹੀ ਨਹੀਂ ਹੈ, ਪੈਸਾ ਬਹੁਤ ਆ ਗਿਆ ਸਾਡੇ ਕੋਲ। ਪਰਮੇਸ਼ੁਰ ਨੇ ਦੇਖਿਆ ਹੀ ਸੀ, ਫਿਰ ਪਰਮੇਸ਼ੁਰ ਹੱਸਦੇ ਨੇ, ਮੈਨੂੰ ਮਿਲਣ ਤੁਰਿਆ ਸੀ ਇਹ, ਆ ਬਹਿ ਗਿਆ ਇੱਥੇ ਹੀ ਟੇਕ ਕੇ। ਹੁਣ ਚੇਲੇ ਚੇਲੀਆਂ 'ਚ ਅਟਕ ਗਿਆ, ਕੋਈ ਧੀਆਂ ਪੁੱਤਰਾਂ 'ਚ ਅਟਕ ਗਿਆ, ਕੋਈ ਪੈਸੇ ਵਿੱਚ ਅਟਕ ਗਿਆ, ਕੋਈ ਰਿੱਧੀਆਂ ਸਿੱਧੀਆਂ 'ਚ ਅਟਕ ਗਿਆ, ਉੱਥੇ ਕੁ ਤੱਕ ਹੀ ਜੀਭ ਖੜ ਗਈ, ਬਸ ਬਸ ਹੁਣ ਲੋੜ ਨਹੀਂ ਹੈ। ਆਪੇ ਰੰਗਣ ਰੰਗਿਓਨ ਸਬਦੇ ਲਿਓਨ ਮਿਲਾਏ। ਜਿਨ੍ਹਾਂ ਨੇ ਮਨ ਰੂਪ ਬਸਤਰ ਨੂੰ ਗੁਰੂ ਰੂਪ ਲਲਾਰੀ ਦੇ ਕੋਲ ਜਾ ਕੇ ਸਤਸੰਗ ਦੀ ਮੱਟੀ ਵਿੱਚ ਪਾ ਕੇ, ਉਹਦੇ ਵਿੱਚ ਫਿਰ ਨਾਮ ਦਾ ਜਲ ਪਾ ਕੇ ਭਗਤੀ ਰੂਪ ਰੰਗ ਚੜ੍ਹਾ ਲਿਆ ਹੈ ਨਾ, ਉਹਨਾਂ ਨੂੰ ਫਿਰ ਬ੍ਰਹਮ ਦੇ ਮੇਲ ਨਾਲ ਮਿਲਾ ਦਿੱਤਾ। ਬ੍ਰਹਮ ਨੇ ਆਪੇ ਮਿਲਾ ਲਿਆ, ਫਿਰ ਉਹਨਾਂ ਨੂੰ ਆਪ ਮਿਲਾ ਲੈਂਦੇ ਨੇ, ਆਪੇ ਮੇਲ ਲਏ ਸੁਖਦਾਤਾ, ਆਪ ਮਿਲਿਆ ਘਰ ਆਏ। ਮਹਾਰਾਜ ਕਹਿੰਦੇ ਫਿਰ ਵਾਹਿਗੁਰੂ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦੇ ਨੇ, ਸਤਸੰਗਤ ਵਿੱਚ ਜਿਹੜਾ ਨਾਮ ਜਪਦਾ ਬੈਠ ਕੇ। ਗੁਰੂ ਦੀ ਕਿਰਪਾ ਉਹਨਾਂ ਦੇ ਉੱਤੇ ਹੋ ਗਈ ਹੈ, ਕਿਉਂਕਿ ਗੁਰ ਸ਼ਬਦ ਦੇ ਨਾਲ ਉਹਨੇ ਮਨ ਦੇ ਕਠੋਰ ਸੁਭਾਅ ਨੂੰ ਤਬਦੀਲ ਕਰ ਲਿਆ, ਮਨ ਦੇ ਅੰਦਰ ਐਸਾ ਬਣ ਗਿਆ ਕਿ ਬਹੁਤ ਦਿਆਲਤਾ ਆ ਗਈ, ਕਿਰਪਾਲਤਾ ਆ ਗਈ, ਪਰਮੇਸ਼ੁਰ ਵਾਲੇ ਗੁਣ ਆ ਗਏ ਨੇ ਉਹਦੇ ਵਿੱਚ। ਸੱਚਾ ਰੰਗ ਨਾ ਉਤਰੈ ਜੋ ਸੱਚ ਰਤੇ ਲਿਵ ਲਾਏ। ਜਿਹੜੇ ਲਿਵ ਲਾ ਕੇ ਸੱਚੇ ਵਾਹਿਗੁਰੂ ਵਿੱਚ ਰੰਗੇ ਗਏ ਨੇ, ਉਹਨਾਂ ਦਾ ਰੰਗ ਆਨੰਦ ਕਦੇ ਨਹੀਂ ਉਤਰਦਾ, ਕਿਉਂਕਿ ਉਹ ਸੱਚੇ ਰੰਗ ਦੇ ਵਿੱਚ ਐਸੇ ਰੰਗੇ ਗਏ ਨੇ, ਉਹਨਾਂ ਦੇ ਖੂਨ ਦੇ ਵਿੱਚ, ਉਹਨਾਂ ਦੇ ਰੋਮਾਂ ਦੇ ਵਿੱਚ, ਹੱਡੀਆਂ 'ਚ, ਅੱਠ ਧਾਤਾਂ ਦਾ ਸਰੀਰ ਹੈ, ਅਸ਼ਟ ਧਾਤ ਕੀ ਕਾਇਆ, ਅਸ਼ਟ ਧਾਤ ਦੇ ਵਿੱਚ ਹੀ ਨਾਮ ਸਮਾ ਜਾਂਦਾ, ਕਿਉਂਕਿ ਨਾਮ ਸੂਖਮੀ ਬਹੁਤ ਜ਼ਿਆਦੇ, ਬਹੁਤਾ ਜ਼ਿਆਦਾ ਸੂਖਮ ਹੈ। ਇੱਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਹੁੜ ਜਨਮ ਨਾ ਆਵਾਂ, ਚਾਰੇ ਕੁੰਡਾਂ ਪਵ ਥੱਕੇ ਮਨਮੁਖ ਬੂਝ ਨਾ ਪਾਏ। ਹੁਣ ਸਤਿਗੁਰੂ ਤੋਂ ਬਿਨਾਂ ਜਿਹੜੇ ਲੋਕ ਨੇ ਛੱਡ ਕੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਚਾਰੇ ਕੁੰਡਾਂ ਪੂਰਬ ਪੱਛਮ ਉੱਤਰ ਦੱਖਣ ਨੂੰ ਭੱਜੇ ਨੇ, ਨਕਲੀ ਗੁਰੂਆਂ ਕੋਲ ਭੱਜੇ ਨੇ, ਥੱਕ ਗਏ ਨੇ, ਸੱਤ ਤੇ ਅਸੱਤ ਦੀ ਗਿਆਤ ਨੂੰ ਨਹੀਂ ਪਾ ਸਕੇ, ਉਹ ਸਿਰੇ ਨਹੀਂ ਲੱਗਦੀ ਕਹਾਣੀ। ਬੜੇ ਬੰਦੇ ਆਪਣੀ ਸਿਆਣਪ ਨਾਲ ਬਾਣੀ ਨੂੰ ਛੱਡ ਕੇ, ਗੁਰੂ ਸਾਹਿਬ ਨੂੰ ਛੱਡ ਕੇ, ਜਿਵੇਂ ਕੋਈ ਬੰਦਾ ਮਹਾਂਪੁਰਖਾਂ ਕੋਲ ਆਇਆ ਸੀ, ਕਹਿੰਦਾ 28 ਸਾਲ ਨਕਲੀ ਗੁਰੂ ਧਾਰਿਆਂ ਹੋ ਗਏ ਨੇ, ਕੋਈ ਪ੍ਰਾਪਤੀ ਤਾਂ ਹੋਈ ਨਹੀਂ, ਤੁਸੀਂ ਕਿਰਪਾ ਕਰਕੇ ਦੱਸੋ। ਮਹਾਂਪੁਰਖ ਕਹਿੰਦੇ ਮੈਂ ਵੀ ਤਾਂਹੀਓ ਸ਼ੁਰੂ ਕਰ ਸਕਦਾ ਦੱਸਣਾ ਜੇ ਤੂੰ ਅੰਮ੍ਰਿਤ ਛਕੇ ਪੰਜ ਪਿਆਰਿਆਂ ਤੋਂ,
ਪਹਿਲਾਂ ਗੁਰੂ ਵਾਲਾ ਤਾਂ ਬਣ ਜਾ, ਹੁਣ ਗੁਰੂ ਤੋਂ ਹੋਰ ਧਾਰਿਆ ਉਪਦੇਸ਼ ਨੂੰ ਇੱਥੋਂ ਲੈਣ ਆ ਗਿਆ। ਫਿਰ ਅਮਰ ਛੱਕ ਕੇ ਜਦੋਂ ਦੱਸੇ ਢੰਗ ਤਰੀਕੇ, ਫਿਰ ਛੇਤੀ ਪ੍ਰਾਪਤੀ ਹੋ ਗਈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਈ ਲੋਕ ਗੁਰੂ ਸਾਹਿਬ ਨੂੰ ਛੱਡ ਕੇ ਆਪਣੇ ਆਪ ਹੀ ਕੋਸ਼ਿਸ਼ ਕਰਦੇ ਨੇ, ਮੈਂ ਆਪੇ ਹੀ ਪ੍ਰਾਪਤ ਕਰ ਲਵਾਂਗਾ। ਜਿਸ ਸਤਿਗੁਰ ਮੇਲੇ ਸੋ ਮਿਲੈ ਸੱਚਾ ਸ਼ਬਦ ਸਮਾਏ, ਉਹ ਪਰਮਾਤਮਾ ਵਾਹਿਗੁਰੂ ਜੀ ਨੂੰ ਸਤਿਗੁਰਾਂ ਨਾਲ ਮਿਲਦਾ, ਆਪੇ ਪ੍ਰੇਰ ਕੇ ਉੱਥੇ ਲੈ ਜਾਂਦਾ, ਉਹ ਨਾਮ ਨਾਲ ਮਿਲ ਜਾਂਦਾ। ਜਿਹੜਾ ਨਾਮ ਦੇ ਨਾਲ ਮਿਲ ਜਾਂਦਾ ਉਹ ਫਿਰ ਸੱਚੇ ਬ੍ਰਹਮ ਦੇ ਵਿੱਚ ਸ਼ਬਦ ਵਿੱਚ ਅਭੇਦ ਹੋ ਜਾਂਦਾ। ਪਹਿਲਾਂ ਪ੍ਰੇਰਨਾ ਹੁੰਦੀ ਹੈ ਅਕਾਲ ਪੁਰਖ ਦੀ, ਪ੍ਰੇਰ ਕੇ ਸਤਸੰਗ ਵਿੱਚ ਲੈ ਜਾਂਦੇ ਨੇ ਮਹਾਰਾਜ। ਬੰਦਾ ਕਈ ਵਾਰੀ ਜਾਣਾ ਨਹੀਂ ਚਾਹੁੰਦਾ ਹੁੰਦਾ, ਕਦੇ ਉਹਨੂੰ ਐਸੀ ਮਜਬੂਰੀ ਹੁੰਦੀ ਕਿ ਉਹਨੂੰ ਸਤਸੰਗ ਵਿੱਚ ਜਾਣ ਦਾ ਮੌਕਾ ਮਿਲਿਆ। ਜਿਹਨੂੰ ਗਲਤ ਲੋਕਾਂ ਨੇ ਗਲਤ ਢੰਗ ਨਾਲ ਪ੍ਰਚਾਰਿਆ ਹੋਇਆ ਸੀ, ਉੱਥੇ ਤਾਂ ਐਵੇਂ ਹੁੰਦਾ ਗੁਰਦੁਆਰੇ ਕੁਛ ਨਹੀਂ ਹੁੰਦਾ। ਇਹ ਇੱਕ ਵੱਡੀ ਗਲਤੀ ਆਪਣੀ ਸਾਰਿਆਂ ਦੀ। ਕੋਈ ਤੁਹਾਨੂੰ ਇਹ ਕਹੇ ਕਿ ਸਤਸੰਗ 'ਚ ਕੀ ਆ, ਗੁਰਦੁਆਰੇ ਕੀ ਆ, ਆਹ ਬਾਣੀ 'ਚ ਕੀ ਆ, ਉਹਦੇ 'ਚ ਕੀ ਆ, ਆਪਾਂ ਉੱਥੇ ਹੀ ਜਾਮ ਹੋ ਜਾਂਦੇ, ਬਸ ਲੋੜ ਨਹੀਂ ਜੀ ਫਲਾਣੇ ਨੇ ਮੈਨੂੰ ਕਿਹਾ। ਜੇ ਇੱਕ ਬੰਦੇ ਦੇ ਕਰਮ ਮਾੜੇ ਨੇ, ਉਹਨੂੰ ਨਹੀਂ ਪ੍ਰਾਪਤੀ ਹੋਈ, ਉਹ ਰੌਲਾ ਪਾਉਂਦਾ ਕੁਛ ਨਹੀਂ ਹੈ, ਸਾਰਿਆਂ ਦੇ ਭਾਗ ਤਾਂ ਨਹੀਂ ਮਾੜੇ ਹੈ, ਇੱਕ ਮਾੜੇ ਭਾਗਾਂ ਵਾਲਾ ਰੌਲਾ ਪਾਈ ਜਾਂਦਾ, ਜੇ ਉਹਦੇ ਮਗਰ ਆਪਾਂ ਕਿਉਂ ਲੱਗੀਏ। ਮਹਾਰਾਜ ਕਹਿੰਦੇ ਚੰਗੇ ਭਾਗਾਂ ਵਾਲੇ, ਕੀ ਪਤਾ ਕਿਸੇ ਦੇ ਭਾਗ ਕਿਹੋ ਜਿਹੇ ਕਿਸੇ ਦੇ ਕਿਹੋ ਜਿਹੇ ਨੇ, ਇੱਕ ਨੂੰ ਪ੍ਰਾਪਤੀ ਨਹੀਂ ਹੋਈ ਤਾਂ ਉਹਦੇ ਮਗਰ ਕਿਉਂ ਲੱਗਣਾ। ਜਦੋਂ ਆਪਾਂ ਆਪ ਜਾ ਕੇ ਦੇਖਿਆ ਸਤਸੰਗ ਵਿੱਚ ਆਪਾਂ ਨੂੰ ਪ੍ਰਾਪਤੀ ਹੋਈ ਤਾਂ ਮਨਮੁੱਖ ਨੂੰ ਦੱਸਿਆ ਵੀ ਤੂੰ ਕਹਿੰਦਾ ਸੀ ਉੱਥੇ ਹੈ ਕੁਛ ਨਹੀਂ, ਸਾਨੂੰ ਤਾਂ ਸਾਰਾ ਕੁਛ ਮਿਲਿਆ ਹੀ ਉੱਥੋਂ। ਉਹ ਕਹਿੰਦਾ ਵੀ ਮੈਨੂੰ ਤਾਂ ਮਿਲਿਆ ਨਹੀਂ, ਕਿ ਤੇਰੇ ਭਾਗ ਮਾੜੇ ਤੂੰ ਕਾਹਨੂੰ ਰੌਲਾ ਪਾਈ ਜਾਂਦਾ, ਉਹ ਭਾਗਾਂ ਤੋਂ ਹੀਣ ਆ, ਤੂੰ ਸਾਰਿਆਂ ਨੂੰ ਕਿਉਂ ਰੋਕੀ ਜਾਂਦਾ, ਚੁੱਪ ਨਹੀਂ ਹਰ ਹੁੰਦਾ ਤੇਤੋਂ, ਤੂੰ ਸਮਕਾ ਕਹਿ ਭਾਈ ਮੇਰੇ 'ਚ ਹੀ ਨੁਕਸ ਹੈ, ਮੇਰੇ ਕਰਮ ਹੀ ਇਹੋ ਜਿਹੇ ਹੋਣੇ, ਤੁਸੀਂ ਤਾਂ ਜਾ ਕੇ ਕੁਛ ਪ੍ਰਾਪਤ ਕਰੋ। ਦੂਜਿਆਂ ਨੂੰ ਵੀ ਰੋਕ ਰੋਕ ਕੇ ਬਿਠਾਉਣਾ, ਪਹਿਲਾਂ ਤਾਂ ਇੰਨਾ ਪਾਪੀ ਤੂੰ ਆਪ ਹੀ ਹੈ, ਫਿਰ ਦੂਜਾ ਪਾਪ ਹੋਰ ਚੜ੍ਹਾਈ ਜਾਂਦਾ, ਲੋਕਾਂ ਨੂੰ ਰੋਕੀ ਜਾਂਦਾ ਵੀ ਨਾ ਜਾਓ ਨਾ ਜਾਓ, ਆਹ ਬਾਣੀ ਠੀਕ ਨਹੀਂ, ਆਹ ਨਹੀਂ ਠੀਕ, ਆਹ ਨਹੀਂ ਠੀਕ। ਇਹ ਸਾਰੇ ਹੁਣ ਨਵੇਂ ਬ੍ਰਹਮ ਗਿਆਨੀ ਜੰਮੇ ਹੋਏ ਹੈ ਜਿਹੜੇ ਲੋਕਾਂ ਨੂੰ ਰੋਕਦੇ, ਆਹ ਬਾਣੀ ਨਾ ਪੜ੍ਹੋ, ਆਹ ਬਾਣੀ ਨਹੀਂ ਠੀਕ। ਮੈਂ ਸੰਗਤ ਨੂੰ ਬੇਨਤੀ ਕਰਾਂ, ਕਿਸੇ ਬੰਦੇ ਦੇ ਆਖੇ ਨਾ ਲੱਗੋ ਕਦੇ ਵੀ, ਆਪਣਾ ਪ੍ਰੈਕਟੀਕਲ ਕਰੋ। ਜੇ ਤੁਹਾਨੂੰ ਹੋ ਸਕਦਾ, ਉਹ ਤਾਂ ਹੈ ਹੀ ਨਾਰਕੀ ਬੰਦੇ ਨੇ, ਉਹਨਾਂ ਨੇ ਤਾਂ ਜਾਣਾ ਹੀ ਨਰਕਾਂ ਨੂੰ ਹੈ। ਜਿਨ੍ਹਾਂ ਬੰਦਿਆਂ ਨੇ ਗਲਤ ਪਾਸੇ ਜਾਣਾ, ਜਿਨ੍ਹਾਂ ਦੇ ਕਰਮ ਮਾੜੇ ਨੇ, ਉਹ ਸਾਨੂੰ ਵੀ ਚਾਹੁੰਦੇ ਨੇ ਕਿ ਇਹ ਵੀ ਪਿੱਛੇ ਨੂੰ ਮੁੜ ਆਉਣ, ਇਹ ਨਾਮ ਨਾ ਜਪਣ, ਇਹ ਬਾਣੀ ਨਾ ਪੜ੍ਹਨ, ਇਹ ਇਸ ਪਾਸੇ ਨਾ ਚੱਲਣ। ਫਿਰ ਆਪਾਂ ਨੇ ਕੀ ਕਰਨਾ, ਆਪਣਾ ਫੈਸਲਾ ਤਾਂ ਇਹੀ ਹੈ, ਕੋਈ ਜਿੰਨਾ ਮਰਜ਼ੀ ਰੋਕੇ, ਆਪਾਂ ਨੇ ਉੱਥੇ ਜਾ ਕੇ ਆਪ ਦੇਖਣਾ ਹੈ, ਆਪ ਉਹ ਬਾਣੀ ਪੜ੍ਹਨੀ ਹੈ, ਅਤੇ ਬਾਣੀ ਪੜ੍ਹ ਕੇ ਫਿਰ ਉਹ ਬਾਣੀ ਦੇ ਰਾਹੀਂ ਦੇਖਣਾ ਕਿੰਨੀ ਕਿਰਪਾ ਹੁੰਦੀ, ਕਿੰਨੀ ਪ੍ਰਾਪਤੀ। ਫਿਰ ਅਸੀਂ ਉਹਨੂੰ ਜਾ ਕੇ ਪੁੱਛਾਂਗੇ ਵੀ ਹਾਂ ਵੀ ਮੈਨੂੰ ਤਾਂ ਇੰਨੀ ਕਿਰਪਾ ਹੋ ਗਈ, ਹੁਣ ਤੂੰ ਦੱਸ, ਤੂੰ ਤਾਂ ਕਹਿੰਦਾ ਸੀ ਇਹ 'ਚ ਹੈ ਹੀ ਕੁਛ ਨਹੀਂ। ਫਿਰ ਉਹ ਬੰਦਾ ਕਹਿੰਦਾ ਨਹੀਂ ਮੈਂ ਤਾਂ ਫਲਾਨੇ ਤੋਂ ਸੁਣਿਆ ਸੀ, ਫਲਾਨੇ ਤੋਂ ਸੁਣਿਆ ਸੀ, ਮੈਂ ਤਾਂ ਕਰਕੇ ਨਹੀਂ ਸੀ ਦੇਖਿਆ, ਮੈਨੂੰ ਤਾਂ ਭੁਲੇਖਾ ਲੱਗ ਗਿਆ ਸੀ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਵੀ ਰੋਕਣ ਦਾ ਅਧਿਕਾਰ ਨਹੀਂ ਹੈ। ਆਪਾਂ ਦੂਜੇ ਨੂੰ ਨਾ ਰੋਕੋ, ਇਹ ਨਾ ਕਹੋ ਕਿ ਇੱਥੇ ਕੁਛ ਨਹੀਂ, ਇੱਥੇ ਪ੍ਰਾਪਤੀ ਨਹੀਂ ਹੁੰਦੀ, ਜਾਂ ਫਲਾਨੀ ਬਾਣੀ ਦੇ ਨਾਲ ਐਂ ਨਹੀਂ ਹੁੰਦਾ, ਆ ਨਹੀਂ ਹੁੰਦਾ। ਹੁਣ ਫਿਰ ਰੁਕ ਜਾਣਗੇ ਲੋਕ, ਹੁਣ ਜੇ ਤੁਸੀਂ ਕਹੋਗੇ ਆਹ ਬਾਣੀ ਐਂ ਨਹੀਂ ਆ ਨਹੀਂ, ਉਦੋਂ ਜ਼ਿਆਦਾ ਦੁਨੀਆ ਪੜੂਗੀ ਹੁਣ, ਕਿਉਂਕਿ ਪ੍ਰਚਾਰ ਜੋ ਕਰ ਦਿੱਤਾ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ, ਹੁਣ ਪੂਰੀ ਦੁਨੀਆ ਨੂੰ ਹੀ ਪਤਾ ਲਾ ਤਾ, ਦਿਲਚਸਪੀ ਹੋ ਗਈ ਸਾਰਿਆਂ ਦੀ ਵੀ ਆਪਾਂ ਪੜ੍ਹ ਕੇ ਤਾਂ ਦੇਖੋ। ਜਿੱਥੇ ਉਹ ਸਾਲ ਭਰ ਦੇ ਵਿੱਚ ਸਟੀਕ ਜਿਹੜਾ ਸੀ,
ਸਾਲ ਭਰ 'ਚ ਮਸਾਂ ਹੀ ਕੋਈ 1000 ਕੁ ਸਟੀਕ ਵਿਕਦਾ ਸੀ ਉਹਨਾਂ ਦਾ। ਉਹ ਕਹਿੰਦੇ ਇੰਨੀ ਡਿਮਾਂਡ ਹੈ ਸਾਨੂੰ ਇਸ ਵਕਤ, 10 ਲੱਖ ਆਰਡਰ ਆਇਆ ਹੋਇਆ, 10 ਲੱਖ ਸਟੀਕ ਚਾਹੀਦਾ ਸਾਨੂੰ, ਹੁਣ ਕੀ ਕਰੋਗੇ? ਇਹ ਤਾਂ ਤੁਸੀਂ ਬਹੁਤ ਪਰਉਪਕਾਰ ਕੀਤਾ, ਆਪੇ ਹੀ ਘਰ ਘਰ ਬਾਣੀ ਭੇਜਦੀ। ਮਨਮੁੱਖ ਨੇ ਰੌਲਾ ਤਾਂ ਪਾਇਆ ਸੀ ਇਸ ਕਰਕੇ ਬਈ ਬਾਣੀ ਜਿਹੜੀ ਆ ਘਰ ਘਰ ਨਾ ਜਾਵੇ, ਪਰ ਸੰਗਤ ਨੂੰ ਜਾਗਰਤ ਕਰ ਦਿੱਤਾ। ਸੰਗਤ ਕਿਤੇ ਪੜ੍ਹੀ ਲਿਖੀ ਨਹੀਂ, ਸਾਰੀ ਸੰਗਤ ਸਾਡੀ ਹੁਣ ਪੜ੍ਹੀ ਲਿਖੀ ਹੈ, ਸਾਰੇ ਜਾਣੇ ਹੁਣ ਸਿਆਣੇ ਨੇ। ਉਹ ਕਹਿੰਦੇ ਅਸੀਂ ਆਪ ਹੀ ਦੇਖ ਲਵਾਂਗੇ, ਤਾਂ ਇੱਥੋਂ ਬਾਹਲੀ ਸਿੱਖਿਆ ਲੈਣੀ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਮਨਮੁੱਖ ਬੰਦੇ ਦਾ ਮਗਰ ਨਹੀਂ ਲੱਗਣਾ। ਕੋਈ ਬੰਦਾ ਐਵੇਂ ਤੁਹਾਨੂੰ ਪ੍ਰਚਾਰ ਕਰੀ ਜਾਵੇ ਉੱਥੇ ਕੁਛ ਨਹੀਂ, ਉੱਥੇ ਕੁਛ ਨਹੀਂ। ਇਹ ਪਿਰਥੀਆ ਕਹਿੰਦਾ ਹੁੰਦਾ ਸੀ ਬਾਬਾ ਮਹਾਂਦੇਵ ਜੀ ਨੂੰ ਕਿ ਗੁਰੂ ਅਰਜਨ ਦੇਵ ਜੀ ਤਾਂ ਈਰਖਾਲੂ ਨੇ, ਗੁਰੂ ਅਰਜਨ ਦੇਵ ਜੀ ਤਾਂ ਐਂ ਨੇ, ਜਿਉਂ ਲੱਗਿਆ ਪੱਟੀ ਪੜਾਉਣ। ਮਹਾਂਦੇਵ ਜੀ ਵੀ ਮੱਥਾ ਟੇਕਣੋਂ ਹਟ ਕੇ ਕੋਲ ਹੀ ਨਾ ਜਾਇਆ ਕਰਨ। ਜਦ ਇੱਕ ਵਾਰੀ ਗੋਇੰਦਵਾਲ ਸਾਹਿਬ ਬਾਬਾ ਮੋਹਰੀ ਜੀ ਦੇ ਪੁੱਤਰ ਦੀ ਸ਼ਾਦੀ ਸੀ, ਮਹਾਰਾਜ ਦੇ ਮਾਮਾ ਜੀ ਦੀ ਲੜਕੇ ਦੀ ਸ਼ਾਦੀ, ਗੁਰੂ ਅਰਜਨ ਦੇਵ ਜੀ ਉੱਥੇ ਪਲੰਘ 'ਤੇ ਸਜੇ ਹੋਏ, ਸੰਗਤਾਂ ਬੈਠੀਆਂ, ਅਚਾਨਕ ਹੀ ਕੁਦਰਤੀ ਜਿਵੇਂ ਸਾਹਮਣੇ ਹੀ ਟਕਰਾਓ ਹੋ ਗਿਆ। ਬਾਬਾ ਮਹਾਂਦੇਵ ਜੀ ਕਾਹਲੀ ਵਿੱਚ ਆਏ ਅਤੇ ਸਾਹਮਣੇ ਮਹਾਰਾਜ ਬੈਠੇ ਨੇ। ਗੁਰੂ ਅਰਜਨ ਦੇਵ ਜੀ ਉੱਠ ਕੇ ਖੜ੍ਹੇ ਹੋ ਗਏ, ਆਓ ਭਰਾਤਾ ਜੀ, ਭਰਾ ਵੱਡਾ, ਆਓ ਜੀ ਇੱਥੇ ਬੈਠੋ। ਮਹਾਂਦੇਵ ਜੀ ਦੇ ਉੱਤੇ ਦਰਸ਼ਨਾਂ ਦਾ ਪ੍ਰਭਾਵ ਪਿਆ, ਮਿੱਠੇ ਬੋਲਾਂ ਦਾ ਪ੍ਰਭਾਵ ਪਿਆ, ਗੁਰੂ ਸਾਹਿਬ ਦੀ ਨਿਮਰਤਾ ਦਾ ਪ੍ਰਭਾਵ ਪਿਆ। ਮਹਾਰਾਜ ਨੇ ਪਕੜ ਕੇ ਪਲੰਘ ਦੇ ਉੱਤੇ ਸਿਰਾਣੇ ਵੱਲ ਬਿਠਾ ਲਏ। ਹੋਰ ਭਰਾ ਜੀ ਕੀ ਹਾਲ ਹੈ? ਮੈਂ ਥੱਲੇ ਬਹਿ ਜਾਂਦਾ, ਤੁਸੀਂ ਉੱਤੇ ਬੈਠ ਜਾਓ, ਤੁਸੀਂ ਵੱਡੇ ਹੋ। ਜਦੋਂ ਸਤਿਗੁਰਾਂ ਨਾਲ ਕਾਫੀ ਵਚਨ ਹੋਏ, ਮਹਾਂਦੇਵ ਜੀ ਕਹਿਣ ਲੱਗੇ, ਪਿਰਥੀਆ ਤੇ ਕਹਿੰਦਾ ਸੀ ਵੀ ਗੁਰੂ ਅਰਜਨ ਦੇਵ ਜੀ ਬੜੇ ਗਲਤ ਜੇ ਸੁਭਾਅ ਦੇ, ਈਰਖਾਲੂ ਹੈ, ਉਹ ਐਂ ਹੈ, ਤੁਹਾਡੇ ਬਾਰੇ ਤਾਂ ਮੈਨੂੰ ਐਂ ਕਿਹਾ ਸੀ ਕਿ ਤੁਸੀਂ ਤਾਂ ਬਹੁਤ ਹੀ ਸੁਭਾਅ ਤੁਹਾਡਾ ਪਿਤਾ ਜੀ ਵਰਗਾ, ਗੁਰੂ ਰਾਮਦਾਸ ਜੀ ਵਰਗਾ। ਉਸ ਵਕਤ ਬਾਬਾ ਮਹਾਂਦੇਵ ਜੀ ਆਪ ਹੀ ਪਲੰਘ ਤੋਂ ਉੱਤਰ ਕੇ ਥੱਲੇ ਚਰਨਾਂ 'ਚ ਬਹਿ ਕੇ ਕਹਿੰਦੇ, ਮਹਾਰਾਜ ਮੈਨੂੰ ਤਾਂ ਪਿਰਥੀਏ ਨੇ ਹੁਣ ਤੱਕ ਭੁਲੇਖਾ ਹੀ ਪਾਈ ਰੱਖਿਆ, ਮੈਥੋਂ ਬਹੁਤ ਗਲਤੀ ਹੋ ਗਈ, ਤੁਸੀਂ ਕਿਰਪਾ ਕਰੋ ਮੈਨੂੰ ਉਪਦੇਸ਼ ਦਿਓ, ਹੁਣ ਮੈਂ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਚਾਹੁੰਦਾ। ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਦਾ ਸ਼ਬਦ ਮਹਾਰਾਜ ਨੇ ਉਦੋਂ ਉਚਾਰ ਕੇ ਬਾਬਾ ਮਹਾਂਦੇਵ ਜੀ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਸੀ। ਇਸ ਕਰਕੇ ਸਤਿਗੁਰੂ ਕਹਿੰਦੇ ਐਸਾ ਨਾ ਹੋ ਕਿ ਪਿਰਥੀਏ ਵਰਗੇ ਲੋਕ ਸਾਨੂੰ ਹਟਾ ਹਟਾ ਕੇ ਪਰੇ ਨੂੰ ਗਲਤ ਪ੍ਰਚਾਰ ਕਰ ਕਰਕੇ ਪਰੇ ਨੂੰ ਹੀ ਕਰੀ ਤੁਰੇ ਜਾਣ, ਅਤੇ ਜਦ ਸਾਨੂੰ ਪਤਾ ਲੱਗੇ ਤਾਂ ਪਛਤਾਵਾ ਹੀ ਬਹੁਤ ਹੋ ਜਾਣਾ ਵੀ ਸਾਨੂੰ ਤਾਂ ਗਲਤ ਹੀ ਪ੍ਰਚਾਰ ਮਿਲਿਆ, ਸੰਤ ਕਿ ਦੱਸਿਆ ਹੀ ਨਹੀਂ। ਇਹਨਾਂ ਗੱਲਾਂ ਨੂੰ ਲੈ ਕੇ ਹਮੇਸ਼ਾ ਹੀ ਮਨ ਦੇ ਅੰਦਰ ਸਾਵਧਾਨ ਰਹਿਣਾ। ਆਪ ਸਾਡਾ ਦਿਮਾਗ ਕੰਮ ਕਰਦਾ, ਅਸੀਂ ਕਿਤੇ ਬੁੱਝ ਦਿਮਾਗ ਹਾਂ, ਸਿੱਖ ਹਾਂ ਸਾਰੇ ਪੜ੍ਹੇ ਲਿਖੇ ਅੱਜ ਦੇ ਯੁੱਗ ਦੇ ਅੰਦਰ, ਆਪ ਦੇਖ ਲਾਂਗੇ ਵੀ ਸਾਨੂੰ ਹੁਣ ਵਿੱਚ ਲੋੜ ਹੈ। ਉਹ ਤਾਂ ਪਹਿਲਾਂ ਹੁੰਦੇ ਅਨਪੜ੍ਹ ਬੰਦੇ ਹੁੰਦੇ, ਉਹ ਫਾਰਮ ਭਰਨ ਵਾਲੇ ਬਾਹਰ ਬੈਠੇ ਹੁੰਦੇ ਸੀ, ਲਿਆ ਬਾਪੂ ਤੇਰਾ ਫਾਰਮ ਭਰ ਦੀਏ, ਤੈਨੂੰ ਪੜ੍ਹਨਾ ਨਹੀਂ ਆਉਂਦਾ, ਲਿਆ 1 ਰੁਪਈਆ ਦੇ ਦੇ, 2 ਰੁਪਈਏ ਦੇ ਦੇ। ਹੁਣ ਸਾਰੇ ਆਪ ਹੀ ਪੜ੍ਹੇ ਲਿਖੇ ਨੇ, ਹੁਣ ਉਹਨਾਂ ਨੇ ਮੇਜ਼ ਕੁਰਸੀਆਂ ਸਭ ਦੀਆਂ ਚੁਕਾਤੀਆਂ, ਕਹਿੰਦੇ ਹੁਣ ਬਈ ਅਸੀਂ ਆਪ ਪੜ੍ਹ ਗਏ ਹਾਂ। ਇਸ ਕਰਕੇ ਗੁਰਸਿੱਖ ਆਪ ਸੋਝੀ ਕਰਕੇ ਆਪ ਪੜ੍ਹਿਆ ਲਿਖਿਆ, ਆਪ ਹੀ ਦੇਖੇ ਸਾਰਾ ਕੁਛ, ਪ੍ਰੈਕਟੀਕਲੀ ਆਪ ਹੀ ਦੇਖੇ, ਆਪ ਕਰਕੇ ਦੇਖੇ ਸਾਰਾ ਕੁਛ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਆਪ ਨੂੰ ਪਰਖ ਨਾ ਆਉਂਦੀ ਹੈ, ਪਾਰਖੀਆਂ ਪਾਸੋਂ ਲਏ ਪਰਖਾਏ, ਫਿਰ ਪਾਰਖੀਆਂ ਕੋਲੋਂ ਪਰਖਾ ਲਓ ਉਸ ਚੀਜ਼, ਗੁਰਮੁਖਾਂ ਕੋਲੋਂ ਪੁੱਛ ਲਓ। ਇਹ ਕਿਸੇ ਦੇ ਕਿਹਾ ਹੋਇਆ ਸਤਿਗੁਰੂ ਕਹਿੰਦੇ ਇਉਂ ਨਾ ਤੁਰੋ। ਤਾਂ ਸਤਿਗੁਰੂ ਮਹਾਰਾਜ ਆਪਾਂ ਨੂੰ ਕੀ ਸਮਝਾਉਂਦੇ ਨੇ ਕਿ ਜਿਹੜਾ ਅਕਾਲ ਪੁਰਖ ਦੇ ਨਾਲ ਮੇਲ ਕਰਨਾ ਨਾ, ਉਹ ਇਸ ਢੰਗ ਨਾਲ ਕਰਨਾ ਕਿ ਸੱਚਾ ਰੰਗ ਚੜ੍ਹਾ ਕੇ ਪਰਮਾਤਮਾ ਦੇ ਨਾਮ ਨੂੰ ਜਪਣਾ ਸ਼ਬਦ ਦੇ ਦੁਆਰਾ। ਭੇਦ ਹੁੰਦਾ ਬ੍ਰਹਮ ਦੇ ਵਿੱਚ, ਉਹ ਜੀਵ ਜਿਸ ਸਤਿਗੁਰ ਮੇਲੇ ਸੋ ਮਿਲੈ, ਸੱਚਾ ਸ਼ਬਦ ਸਮਾਏ, ਉਹ ਸੱਚੇ ਸ਼ਬਦ ਦੇ ਵਿੱਚ ਬ੍ਰਹਮ ਦੇ ਵਿੱਚ ਸਮਾ ਜਾਂਦਾ। ਜਿਹਨੂੰ ਪਰਮਾਤਮਾ ਸਤਿਗੁਰਾਂ ਨਾਲ ਮਿਲਦਾ ਉਹ 'ਤੇ ਕਿਰਪਾ ਹੁੰਦੀ। ਸਤਿਗੁਰਾਂ ਤੋਂ ਬਿਨਾਂ ਹੋਰ ਜਿੰਨੇ ਮਰਜ਼ੀ ਆਪਾਂ ਮਿੱਤਰ ਦੋਸਤ ਬਣਾ ਲਈਏ, ਮਿੱਤਰ ਘਨੇਰੇ ਕਰ ਥੱਕੀ, ਮੇਰਾ ਦੁੱਖ ਘੱਟ ਹੈ ਕੋਏ,
ਮੈਂ ਬੜੇ ਦੁਨਿਆਵੀ ਮਿੱਤਰ ਬਣਾ ਬਣਾ ਕੇ ਥੱਕ ਗਈ ਹਾਂ, ਮੇਰਾ ਦੁੱਖ ਕੋਈ ਕੱਟ ਦੇਵੇ, ਪਰ ਮੇਰਾ ਦੁੱਖ ਕਿਸੇ ਨੇ ਕੱਟਿਆ ਨਹੀਂ। ਮਿਲ ਪ੍ਰੀਤਮ ਦੁੱਖ ਕੱਟਿਆ, ਸ਼ਬਦ ਮਿਲਾਵਾ ਹੋਏ। ਕਹਿੰਦੇ ਜਦੋਂ ਮੈਂ ਸੱਚੇ ਪ੍ਰੀਤਮ ਸਤਿਗੁਰੂ ਨਾਲ ਮਿਲਿਆ ਨਾ, ਉਦੋਂ ਮੈਨੂੰ ਫਿਰ ਗੁਰੂ ਸਾਹਿਬ ਨੇ ਸ਼ਬਦ ਦਿੱਤਾ, ਉਪਦੇਸ਼ ਦਿੱਤਾ, ਬਾਣੀ ਦਿੱਤੀ ਪੜ੍ਹਨ ਨੂੰ, ਸੁਖਮਨੀ ਸਾਹਿਬ ਦਾ ਪਾਠ ਦੱਸਿਆ। ਸੁਖਮਨੀ ਸਾਹਿਬ ਦੇ ਪਾਠ ਅੰਦਰ ਬੇਅੰਤ ਸਿੱਖਿਆ ਹੈ। ਪੰਜ ਬਾਣੀਆਂ ਕਰਨੀਆਂ ਦੱਸੀਆਂ ਨੇ, ਪੰਜ ਬਾਣੀਆਂ। ਇੱਕ ਵਾਰੀ ਬੜੀ ਪੁਰਾਣੀ ਗੱਲ ਯਾਦ ਆ ਗਈ, ਕੱਲ੍ਹ ਪੰਜ ਪੌੜੀਆਂ ਆਨੰਦ ਸਾਹਿਬ ਦੀਆਂ ਪਹਿਲਾਂ ਪੜ੍ਹਦੇ ਹੁੰਦੇ ਅੰਮ੍ਰਿਤ ਛਕਾਉਣ ਵੇਲੇ, ਛੇਵੀਂ ਪੌੜੀ ਅਖੀਰਲੀ। ਕਿੰਨੇ ਸਾਲ ਪੜ੍ਹਦੇ ਰਹੇ ਪੜ੍ਹਦੇ ਰਹੇ, ਜਦ ਇੱਕ ਵਾਰ ਮੀਟਿੰਗ ਹੋਈ, ਗਿਆਨੀ ਮੇਵਾ ਸਿੰਘ ਜੀ ਗਿਆਨੀ ਸ਼੍ਰੋਮਣੀ ਕਮੇਟੀ 'ਚ ਬਹੁਤ ਸਾਲ ਰਹੇ ਨੇ, ਔਰ ਗਿਆਨੀ ਹਰਬੰਸ ਸਿੰਘ ਜੀ ਪਟਿਆਲੇ ਵਾਲੇ ਮੀਟਿੰਗ 'ਚ ਗਏ। ਗਿਆਨੀ ਮੇਵਾ ਸਿੰਘ ਜੀ ਕਹਿੰਦੇ, ਮੈਂ ਕਿਹਾ ਵਿੱਚ ਇੱਥੇ ਸੁਰਨਾਰ ਮੁਨ ਜਾਂ ਨੇ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ 'ਤੇ ਪਾਇਆ। ਉਹ ਤਾਂ ਫਿਰ ਰਹਿ ਗਈ ਗੱਲ, ਫਿਰ ਅੰਮ੍ਰਿਤ ਕਾਹਦਾ ਤਿਆਰ ਹੋਇਆ ਤੁਹਾਡਾ? ਕਹਿੰਦੇ ਫਿਰ 40 ਪੌੜੀਆਂ ਕਰਤੀਆਂ ਸਿਆਣਿਆਂ ਨੇ, ਪਹਿਲਾਂ 6 ਹੀ ਕਰਤੀਆਂ ਸੀ। ਚਲੋ ਉਹ ਤਾਂ ਗੱਲ ਮੁੱਕੀ ਵੀ, ਪੰਜ ਬਾਣੀਆਂ 'ਚ ਪੜ੍ਹ ਕੇ ਹੀ ਅੰਮ੍ਰਿਤ ਤਿਆਰ ਕੀਤਾ। ਹੁਣ ਆਨੰਦ ਸਾਹਿਬ ਅਤੇ ਚੌਪੀ ਸਾਹਿਬ ਛੁਡਾ ਹੀ ਦਿੱਤੇ, ਕਹਿੰਦੇ ਇਹਦੀ ਲੋੜ ਹੀ ਨਹੀਂ। ਵਾਹ ਬਈ, ਤੁਹਾਨੂੰ ਨਾ ਮੱਥਾ ਟੇਕਿਆ ਕਰੀ ਆ ਕੇ, ਤੁਸੀਂ ਸਤਿਗੁਰੂ ਬਣ ਗਏ ਹੁਣੇ ਮੇਰੇ ਖਿਆਲ 'ਚ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨਾਲ ਤੋੜਨਾ ਕਿੰਨਾ ਗੁਨਾਹ ਹੈ, ਆਨੰਦ ਸਾਹਿਬ ਦਾ ਪਾਠ ਛੁਡਾ ਦੇਣਾ ਕਿੰਨਾ ਗੁਨਾਹ ਹੈ। ਜੇ ਕਹਿੰਦੇ ਰਹਿ ਰਾਸ ਚਾਹੁੰਦਾ, ਉੱਥੇ ਤਾਂ ਆਉਂਦੀਆਂ ਹੀ 6 ਪੌੜੀਆਂ ਨੇ, ਸਾਰਾ ਆਨੰਦ ਸਾਹਿਬ ਤਾਂ ਨਾ ਪੜ੍ਹਿਆ ਫਿਰ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਮਿੱਤਰ ਬਥੇਰੇ ਇਹੋ ਜਿਹੇ ਕੀਤੇ ਨੇ ਪਰ ਕਿਸੇ ਦੁੱਖ ਨਹੀਂ ਕੱਟਿਆ, ਪਰ ਜਦੋਂ ਗੁਰੂ ਸਾਹਿਬ ਨੂੰ ਮਿਲੇ ਉਹਨਾਂ ਨੂੰ ਉਪਦੇਸ਼ ਦਿੱਤਾ, ਮੇਰਾ ਉਹਨਾਂ ਨੇ ਦੁੱਖ ਸੁੱਖ ਕੱਢ ਦਿੱਤਾ। ਪਤਾ ਵੀ ਆਨੰਦ ਸਾਹਿਬ ਜਦੋਂ ਗੁਰੂ ਸਾਹਿਬ ਨੇ ਰਚਿਆ, ਤੀਜੇ ਪਾਤਸ਼ਾਹ ਨੇ ਜਦੋਂ ਆਨੰਦ ਸਾਹਿਬ ਰਚਨਾ ਕੀਤੀ 40 ਪੌੜੀਆਂ ਦੀ, ਕਹਿੰਦੇ ਭਾਈ ਬੱਲੂ ਨੂੰ, ਭਾਈ ਬੱਲੂ ਸੇਵਾਦਾਰ ਹੋਇਆ ਗੁਰੂ ਅਮਰਦਾਸ ਜੀ ਦਾ ਸਾਰੀ ਜ਼ਿੰਦਗੀ, ਕਹਿੰਦੇ ਭਾਈ ਬੱਲੂ ਢੋਲਕੀਆਂ ਛੈਣੇ ਚਿਮਟੇ ਲੈ ਕੇ ਨਾ ਸਾਰੀ ਸੰਗਤ ਬਾਬਾ ਬੁੱਢਾ ਜੀ ਸਮੇਤ ਕੋਠੇ 'ਤੇ ਚੜ੍ਹ ਕੇ ਆਨੰਦ ਸਾਹਿਬ ਦਾ ਪਾਠ ਗਾਓ ਸਾਰੇ ਜਾਣੇ। 40 ਪੌੜੀਆਂ ਗਾਉਣੀਆਂ ਨੇ ਢੋਲਕੀਆਂ ਛੈਣੇ ਲੈ ਕੇ। ਉਸ ਵਕਤ ਬਾਬਾ ਮੋਹਰੀ ਜੀ ਹੋਣੀ ਵੀ ਸਾਰੇ ਜਾਣਿਆਂ ਨੇ, ਸਾਰੀ ਸੰਗਤ ਨੇ ਆਨੰਦ ਸਾਹਿਬ ਦਾ ਪਾਠ 40 ਪੌੜੀਆਂ ਗਾਇਨ ਕੀਤਾ ਕੀਰਤਨ ਦੇ ਰਾਹੀਂ, ਜਿਵੇਂ ਆਪਾਂ 6 ਪੌੜੀਆਂ ਗਾਇਨ ਕਰਦੇ ਹਾਂ। ਗੁਰੂ ਸਾਹਿਬ ਤਾਂ ਸਾਰੀਆਂ ਪੌੜੀਆਂ ਪੜ੍ਹਾਉਂਦੇ ਨੇ, ਗੁਰੂ ਸਾਹਿਬ ਤਾਂ ਕਹਿੰਦੇ ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ। ਉੱਥੇ 6 ਪੌੜੀਆਂ ਸੁਣੋ ਤਾਂ ਨਹੀਂ ਕਿਹਾ ਵਡਭਾਗੀ ਹੋ, ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ। ਅਤੇ ਫਿਰ ਸਾਰੇ ਮਨੋਰਥ ਕਿਵੇਂ ਪੂਰੇ ਹੋਣਗੇ ਜੇ ਆਨੰਦ ਸਾਹਿਬ ਜੀ ਦਾ ਪਾਠ ਨਾ ਕਰਾਂਗੇ? ਫਿਰ ਰੱਖਿਆ ਕਿਵੇਂ ਹੋਵੇਗੀ ਜੇ ਆਪਾਂ ਚੌਪੀ ਸਾਹਿਬ ਦਾ ਪਾਠ ਨਾ ਕਰਾਂਗੇ? ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰਿਓ, ਆਪਦਾ ਦਿਮਾਗ ਵੀ ਲੜਾ ਲਿਆ ਕਰੋ ਕੁਛ। ਜੇ ਕੋਈ ਬੰਦਾ ਗਲਤ ਚੱਲਦਾ ਉਹਦੇ ਮਗਰ ਨਹੀਂ ਲੱਗਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸੱਚ ਖੱਟਣਾ ਸੱਚ ਰਾਸ ਹੈ ਸੱਚੇ ਸੱਚੀ ਸੋਏ। ਜਿਹੜੀ ਸੱਚੀ ਸ਼ਰਧਾ ਰੂਪ ਪੂੰਜੀ ਨਾਲ ਜੀ ਨੇ ਸੱਚ ਨਾਮ ਨੂੰ ਪ੍ਰਾਪਤ ਕੀਤਾ ਨਾ ਖੱਟਿਆ, ਉਹ ਸੱਚੇ ਦੀ ਸੱਚੀ ਸੋਭਾ ਹੁੰਦੀ ਹੈ। ਸੱਚ ਮਿਲੇ ਸੇ ਨਾ ਵਿਛੜੈ ਨਾਨਕ ਗੁਰਮੁਖ ਹੋਏ। ਜਿਹੜੇ ਬੰਦੇ ਗੁਰਮੁਖ ਹੋ ਕੇ ਸੱਚ 'ਚ ਮਿਲੇ ਨੇ, ਉਹ ਕਦੇ ਸੱਚੇ ਨਾਲੋਂ ਵਿਛੜਦੇ ਨਹੀਂ ਹਨ।